ਇਹ ਅਸੀਂ ਸਲਫਰ ਬਾਥ ਹਨ ਆਪਣਾ ਜਾਰਜੀਆ ਤਬਲੀਸੀ ਦੇ ਅੰਦਰ ਅਤੇ ਇੱਥਾਂ ਲੋਕ ਦੁਨੀਆ ਤੋਂ ਆਉਂਦੇ ਹਨ ਤਾਂ ਕਿ ਜਿਹੜਾ ਦਿਲ ਦੀ ਬਿਮਾਰੀਆਂ ਨੇ ਸਕਿਨ ਡਿਜ਼ੀਜ਼ ਨੂੰ ਖਤਮ ਕੀਤੇ ਹੋਏ ਔਰ ਉੱਥੋਂ ਅਰਬਾਂ ਰੁਪਏ ਕਮਾਉਣ ਇਹੋ ਜਿਹਾ ਬਿਲਕੁਲ ਸੇਮ ਪਾਣੀ ਸਲਫਰ ਵਾਲਾ ਗਰਮ ਪਾਣੀ ਕਿਉਂਕਿ ਇੱਥੇ ਗਰਮ ਪਾਣੀ ਔਰ ਇਹਨਾਂ ਸਲਫਰ ਮਿਕਸ ਹੈ ਔਰ ਪਹਾੜ ਤੋਂ ਕੁਦਰਤੀ ਤੌਰ 'ਤੇ ਨਿਕਲਦਾ ਪਿਆ ਕਿਉਂਕਿ ਨਾਲ ਸਾਹਮਣੇ ਪਹਾੜ ਹੈ ਨਾ ਇਹੋ ਹੀ ਸੇਮ ਪਾਣੀ ਸਾਰੇ ਪਾਸੇ ਜਿੰਦਾ ਪੀ ਰਹੇ ਸੀ ਇਹ ਲੇਕਿਨ ਕੋਈ ਸਹੂਲਤਾਂ ਨਹੀਂ ਔਰ ਜ਼ਾਹਿਰ ਹੈ ਚੰਦ ਲੋਕਲ ਲੋਕ ਹੀ ਵੇਂਦਨ ਔਰ ਇੱਥੇ ਕਿਉਂਕਿ ਇਹਨਾਂ ਨੇ ਕਾਫੀ ਡਿਵੈਲਪ ਕੀਤਾ ਹੋਇਆ ਹੋਟਲਸ ਰੋਡਸ ਇਨਫਰਾਸਟਰਕਚਰ ਇਹ ਵਜ੍ਹਾ ਤੋਂ ਪੂਰੀ ਦੁਨੀਆ ਇੱਥੇ ਆਉਂਦੀ ਹੈ ਔਰ ਇੱਥੋਂ ਪੈਸਾ ਕਮਾਉਣਾ ਇਹ ਮੈਂ ਨਾਲ ਹੀ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਸਲਫਰ ਬਾਦ ਦੇ ਨਾਲ ਇਹ ਪਹਾੜ ਦੇਖੋ ਸਾਂ ਤਬਲੀ ਸੀ ਪੂਰਾ ਪਹਾੜ ਦੇ ਉੱਤੇ ਹੈ ਔਰ ਇਹ ਪਹਾੜ ਦੇਖੋ ਸਾਂ ਹੋਰ ਨਾਲ ਫੋਰਟ ਮੈਂਡੂ ਤੋਂ ਜ਼ਿਆਦਾ ਸਰ ਸਬਜ਼ ਕਹਿਣੀ ਔਰ ਇਹਦੀ ਹਾਈਟ ਵੀ ਬਾਈ ਚਾਂਸ ਉਤਨਾ ਹੀ ਹੈ ਜਿਤਨਾ ਫੋਰਟ ਮੈਂਡੂ ਦੀ ਹੈ ਯਾਨੀ ਇਹ 6000 ਫੁੱਟ ਲੇਕਿਨ ਕਿਆ ਹੈ ਇੱਥਾਂ ਅੰਮਾ ਨੇ ਬਿਜਲੀ ਹਰ ਵਕਤ ਹੈ ਪਾਣੀ ਹਰ ਵਕਤ ਹੈ ਔਰ ਹੋਟਲਸ ਹਨ ਸਹੂਲਤਾਂ ਹਨ ਲਿਹਾਜ਼ਾ ਇਹ ਅਰਬਾਂ ਰੁਪਏ ਟੂਰਿਜ਼ਮ ਤੋਂ ਸਿਆਹਤ ਤੋਂ ਕਮਾਉਣੇ ਪੈਣ ਕਾਸ਼ ਕਿ ਅਗਰ ਇਹ ਸਾਡੇ ਇਲਾਕੇ ਵੀ ਡਿਵੈਲਪ ਕੀਤੇ ਹੋਈਆਂ ਸਾਡੇ ਇਲਾਕੇ ਜ਼ਿਆਦਾ ਹੀ ਖੂਬਸੂਰਤ ਹਨ ਔਰ ਤਾਂ ਜ਼ਿਆਦਾ ਮਤਲਬ ਦੁਨੀਆ ਵੀ ਆ ਸਕਦੀ ਹੈ।